ਇਧਰਲੇ ਪਾਸੇ ਵਧੀਆ ਮੈਚ ਖੇਡ ਮੈਦਾਨ ਦੇ ਅੰਦਰ ਖੇਡਿਆ ਜਾ ਰਿਹਾ। ਔਰ ਕੱਲ ਮੇਰੇ ਵੀਰੋ 53 ਕਿਲੋ ਵਰਗ ਭਾਗ ਦੀਆਂ ਟੀਮਾਂ ਜਿਹੜੀਆਂ ਖੇਡੀਆਂ ਇਹਨਾਂ ਮੈਦਾਨਾਂ ਦੇ ਵਿੱਚ। ਅੱਜ ਕੁਝ ਮੈਚ ਜਿਹੜੇ ਬਾਕੀ ਹੈ, ਅੱਜ ਸੁਪਰ ਸਟਾਰਾਂ ਦੀ ਗੱਲ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਹੋਣੀ ਹੈ। ਵਧੀਆ ਧਾਵੀ ਆਪਣੀ ਖੇਡ ਦਾ ਪ੍ਰਦਰਸ਼ਨ ਇਸ ਖੇਡ ਮੈਦਾਨ ਦੇ ਅੰਦਰ ਦਿਖਾਉਣਗੇ। 75 ਕਿਲੋ ਵਰਗ ਔਰ ਓਪਨ ਦੇ ਜਿਹੜੇ ਮੈਚ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਖੇਡੇ ਜਾਣੇ ਹੈ। ਅੱਜ ਵਧੀਆ ਮੈਚ, ਸੁਪਰ ਸਟਾਰ ਦੁਨੀਆ ਦੇ ਖਿਡਾਰੀ ਮੇਰੇ ਵੀਰੋ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਪੁੱਜਣੇ ਹੈ। ਜੰਗੀਆਂ ਨੇ ਇਹਨੂੰ ਵਾਈ ਮਿਲੀ ਹੈ ਜੀ, ਮੀਨੀਆਂ ਵਰਸ ਚ ਬਖਸ਼ੀ ਆਣਾ। ਅਗਲੇ ਮੈਚਾਂ ਦੇ ਲਈ ਦੋਨੇ ਟੀਮਾਂ ਤਿਆਰੀ ਫੜ ਲੈਣ, ਇਹ ਸਾਡੀ ਬੇਨਤੀ ਹੈ ਜੀ। ਮੀਨੀਆਂ ਵਰਸ ਜ ਬਖਸ਼ੀਆਂ ਨਾ, ਅਗਲੇ ਮੈਚਾਂ ਦੇ ਲਈ ਦੋਨੇ ਟੀਮਾਂ ਤਿਆਰੀ ਫੜ ਲੈਣ। ਬਦਰਾ ਵਰਸ ਧੂਰਕੋਟ, ਕੋਟੜਾ ਕੌੜਾ ਵਰਸ ਰਾਮਗੜ੍ਹ ਬੀ, ਝਲੂਰ ਵਰਸ ਸਰਾਵਾਂ, ਡੇਰਾ ਬਣਾਵਾਲੀ ਵਰਸ ਦੀਨਾ ਸਾਹਿਬ, ਰਾਉਤੇ ਨੂੰ ਵਾਈ ਮਿਲੀ ਹੈ। ਇਹ ਜਿਹੜੀਆਂ ਟੀਮਾਂ ਅਸੀਂ ਅਨਾਊਂਸ ਕਰ ਰਹੇ ਹਾਂ ਆਪੋ ਆਪਣੇ ਮੈਚਾਂ ਦੇ ਅਨੁਸਾਰ, ਸਾਰੀਆਂ ਹੀ ਟੀਮਾਂ ਖੇਡ ਮੈਦਾਨ ਦੇ ਵੱਲ ਆ ਜਾਣ। ਇਧਰਲੇ ਪਾਸੇ ਗੁਮਟਛਰ ਵਾਲੇ ਨੌਜਵਾਨ ਦਾ ਬੋਲਿਆ ਹੋਇਆ ਧਾਵਾ, ਪਰ ਡਬਲ ਟੱਚ ਦਾ ਇਸ਼ਾਰਾ ਔਰ ਅੰਕ ਜਿਹੜਾ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ, ਅੰਕ ਗੁਮਟਛਰ ਵਾਲੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਅਗਲਾ ਮੈਚ ਰਾਮਗੜ੍ਹ ਵਰਸ ਧੂੜਕੋਟ ਰਣਸੀ, ਦੋਨੇ ਟੀਮਾਂ ਖੇਡ ਮੈਦਾਨ ਦੇ ਲਾਗੇ ਆ ਜਾਣ, ਇਹ ਸਾਡੀ ਬੇਨਤੀ ਹੈ ਜੀ। ਰਾਮਗੜ੍ਹ ਵਰਸ ਧੂੜਕੋਟ ਰਣਸੀ ਅਗਲਾ ਮੈਚ ਖੇਡਿਆ ਜਾਣਾ। ਕੋਟੜਾ ਕੌੜਾ ਵਰਸ ਰਾਮਗੜ੍ਹ ਬੀ, ਰਾਮਗੜ੍ਹ ਵਰਸ ਧੂੜਕੋਟ ਰਣਸੀ, ਜੰਗੀਆਂ ਨੇ ਵਾਈ ਹੈ ਜੀ, ਮੀਨੀਆਂ ਵਰਸ ਚ ਬਖਸ਼ੀ ਆਣਾ, ਬਦਰਾ ਵਰਸ ਧੂੜਕੋਟ, ਕੋਟੜਾ ਕਵੜਾ ਵਰਸ ਰਾਮਗੜ੍ਹ ਬੀ, ਝਲੂਰ ਵਰਸ ਸਰਾਵਾਂ, ਡੇਰਾ ਬਣਾਵਾਲੀ ਵਰਸ ਦੀਨਾ ਸਾਹਿਬ, ਰਾਉਤੇ ਨੂੰ ਵਾਈ ਮਿਲੀ ਹੋਈ ਹੈ ਜੀ। ਇਹ ਧਿਆਨ ਦੇ ਵਿੱਚ ਰੱਖਣ ਪਲੇਅਰ, ਜਿਵੇਂ ਜਿਵੇਂ ਅਸੀਂ ਟੀਮਾਂ ਨੂੰ ਅਨਾਊਂਸ ਕਰਾਂਗੇ ਆਪੋ ਆਪਣੇ ਮੈਚਾਂ ਦੇ ਅਨੁਸਾਰ, ਸਾਰੀਆਂ ਟੀਮਾਂ ਖੇਡ ਮੈਦਾਨਾਂ ਦੇ ਲਾਗੇ ਆ ਜਾਣ। ਵੱਡਾ ਧੰਨਵਾਦ ਹੈ 365.com ਵਾਲਿਆਂ ਦਾ, ਸਾਡੇ ਵੀਰ ਕੱਲ੍ਹ ਤੋਂ ਲੈ ਕੇ ਜਿਹੜੇ ਪੂਰੀ ਦੁਨੀਆਂ ਦੇ ਵਿੱਚ ਆਪਣਾ ਲਾਈਵ ਕੈਮਰੇ ਦੀ ਅੱਖ ਦੇ ਵਿੱਚ ਬੰਦ ਕਰਕੇ ਦਿਖਾ ਰਹੇ ਆ। ਆਓ ਜੀ, ਰਾਮਸਰ ਵਰਸ ਧੂੜਕੋਟ ਰਣਸੀ, ਦੋਨੇ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ। ਰਾਮਗੜ੍ਹ ਵਰਸ ਧੂੜਕੋਟ ਰਣਸੀ, ਇਹਨਾਂ ਟੀਮਾਂ ਦੇ ਦਰਮਿਆਨ ਜਿਹੜਾ ਅਗਲਾ ਮੈਚ ਖੇਡਿਆ ਜਾਣਾ, ਉਸ ਤੋਂ ਅਗਲਾ ਮੈਚ ਮੀਨੀਆਂ ਵਰਸ ਚ ਬਖਸ਼ੀ ਆਣਾ। ਮਾਸਟਰ ਜੀ ਆਇਓ ਉਸੇ ਤੇ।
आओ जी रामगढ़ वर्ष धूड़कोटन सी रामगढ़ वर्ष धूड़कोटन सी दोनों टीम का खेड मैदान मैच शुरू करवा दो जी। मीनिया वर्ष बख्शियन जंगियाने बाई मिली हुई है। बदरा वर्ष धूड़कोट कोटड़ा कौड़ा वर्ष रामगढ़ बी चलूर वर्षद छरावा डेरा बख्शियाना डेरा बनावाली वर्ष दीना साहब रौंते फिर वाई मिली है। ये खिडारी ध्यान देन आपो अपने मैचों के अनुसार सारिया टीम जल्दी खेड मैदान के जुड़ जाए कि साधु संत फकीर खुदा दे असली मर्द सियाने जेड़े मुँह जवाक निकल गए वह वर्थे नहीं जाने जेड़े मुँह जवाक निकल गए वह वर्थे नहीं जाने। 365.com के जरिए मेरे भीर पिंडा दिया सत्तां दे पिंडा दिया सारे पिंडा दे विच और शहरां दे विच मेरे भीर पंजाब भर के लाइव टैलीकास्ट विखाया जा रहा है। साढ़े 365.com वाले का वीर धन्यवाद है। और अज मेरे भीर इन खेड मैदान के सुपरस्टारा दी गल्लां होणियां वर्ग 75 किलो और ओपन के मैच जेडे आप इन खेड मैदान के तकने हैं। हरमन लियार जी सुई धूड़कोट रणसी की जी टीम है भदौड़ वाली साइड है और रामगढ़ की जी टीम पिंड वाली साइड पुजी है जी। ये साढ़े भी नोट करे इधरले पास रामगढ़िया खेड मैदान के अंदर कबड्डी पाने के लिए बढ़िया होया अंक लेके वापस जाता हुआ अगला मैच जरा खेडिया जाना मीनिया वर्सिज बख्शी आना जंगियाने बाई है। ये ध्यान देन खिडारी इधरले पास धूड़कोट वाला मेरे वीर खेड मैदान के अंदर कबड्डी पा के वापस जाता होया आपा कमेटी वाले साढ़े सारे वीरां दा तहे दिल तों धन्नवाद करांगे। अमर सिंह अकाली साडा वीर पलविंदर सिंह पिल्ला रस्सी रस्साकसी और अमृतपाल सिंह कूका रस्साकसी परमिंदर सिंह हैप्पी कबड्डी खिडारी साडा वीर लखा नंबरदार इन्ह सारे वीर का आप दिल तो धन्यवाद करते हैं जेडे कल तो लैके अपन सेवावां इन्ह खेड मैदान दे विच दे रहे और बड़ा धन्यवाद इन्ह वीर का। और साडे बॉक्स कमेटी वाले वीर का भी आप धन्यवाद करांगे गुरजंट सिंह काली बलकार सिंह कुलविंदर सिंह जगतार सिंह दियोल इन सारे वीर का आप दिल तो धन्यवाद करते हैं जेडे आपो अपनी ड्यूटियां मेरे वीर एन टिके हुए है और वधिया ढंग दे नाल जिहड़े मैच करवा रहे हैं। मीनिया वर्ष ज बख्शी आना बिना किसी देरी तो वेटिंग बुक्स के आ जाए ये दोनों टीमों साड़ी बेनती है जी अगला मैच खेडा जाना दीना वर्सिज बख्शी आना यह अगला मैच खेडा जाना ये टीम दोनों अगले मैचों के लिए तैयार वर तैयार रहन। उधर साढ़े महान कमेंटर बिट्टू सैदो के जिन्हों की साढ़े टूरनामेंट में बहुत वड्डी देन आ गई पिछले साल तो पिछले साल भी उन्होंने जो साढ़े ते थोड़ा जा माड़ा समा आया से उदी भी साढ़े नाल उन्होंने मोढ़े ना मोढ़ा ला के साडा टाइम पूरा किया बिट्टू सैदो के उन्होंने असी क्लब वालों जी आए आखते हैं बिट्टू सैदो के। उधर साडा वीर मार्केट कबड्डी का प्रसिद्ध बुलारा उस्ताद बिट्टू सैदो के वाला मेरे वीर पुज्या इस वीर का भी आप समुचे क्लब वालियों समुची कमेटी वालियों बड़ा धन्यवाद करते हैं क्योंकि मां खेड कबड्डी के इस नौजवान दियाँ जेकर आप गल करिए मेरे वीर माझे की गल हो दुआबे की गल हो चाहे वह मालवे की गल हो
खेड मैदानों के बड़ा नाम इस वीर का मां खेड कबड्डी का प्रसिद्ध बुलारा बिट्टू सैदू के वाला पुज्या आप तय दिल तो धन्यवाद करांगे उस्ताद बिट्टू जी का। अगला मैच मीनिया वर्सिज बख्शियाणा ये टीम बिना किसी देरी तो बेटिंग बॉक्स के आ जाए क्योंकि अगला मैच जो खेडिया जाना जंगियाणे नूं बाई दिती गई है बदरा वर्सिज धूड़कोट कोटड़ा कौड़ा वर्सिज रामगढ़ बी झलूर वर्सिज सरावां डेरा बना वाली वर्सिज दीना साहब राउते नूं बाई है जी। ये टीम ध्यान देन आपो अपने मैचों के अनुसार सारिया टीम खेड मैदान के आ जाए ये साडी बेनती है जी। चल दो ये मैच के धूड़कोट रणसी की टीम जेतू रही है साढ़े भी नोट कर लेना धूड़कोट रणसी की टीम चलते हुए मैच की जेतू रही है जी ये साढ़े प्रबंधक भी नोट कर लेन जी। आओ जी मीनिया वर्सिज बख्शियाणा दोनों टीम सेंटर लाइन के उत्ते आ जाण ये साडी बेनती है जी। उस तो अगला मैच बदरा वर्सिज धूड़कोट कोटड़ा कौड़ा वर्सिज रामगढ़ बी इन टीमों के दरम्यान मैच खेडे जाने हैं ये सारिया टीम बिना किसी देरी तो खेड मैदान के लागे आ जाए किसी भी टीम का कोई इंतजार नहीं किया जाना ये साढ़े प्रबंधक वीर का फैसला बख्शियाणे की टीम जी भदौड़ वाली साइड पुजी है और मीनिया की टीम जी पिंड वाली साइड पुजी है साढ़े भी नोट करे मीनिया की टीम पिंड वाली साइड मेन गेट वाली साइड बख्शियाणे की टीम जी स्कूल वाली साइड भदौड़ वाली साइड पुज गई है। अगला मैच बदरा वर्सिज धूड़कोट कोटड़ा कौड़ा वर्सिज रामगढ़ बी ये भी टीम तैयारी फड़ देन ये साड़ी बेनती है जी प्लेयरों आपो अपने मैचों के अनुसार सारिया टीम खेड मैदान के लागे आ जाएगियाँ बिना किसी देरी तो सारिया टीम आपो अपने मैचों के अनुसार खेड मैदान के लागे आ जाए। और नाल ही आपां धन्नवाद करांगे गेट ड्यूटी वालों का साढ़े वीर का जिहड़े गेट ते ड्यूटी है सहजप्रीत सिंह संधू सटवीर हरमनदीप सिंह फरवाहा सटवीर गुरपाल सिंह नंबर नोद करन बिंदर सिंह कबड्डी खिडारी जगदीप सिंह साढ़े वीर का इन्ह सारे वीर का आप दिल तो धन्यवाद करते हैं जेडे आपो अपन ड्यूटियां निभा रहे हैं ये भी मेरे वीरों बड़ी वड्डी गल है जी ड्यूटी देनी वो भी बहुत वड्डी गल है मेरे वीरों ड्यूटियां जिहड़ियां पगा रहे हैं और साढ़े जेडे प्रधान साहब है राजविंदर सिंह राजा साडा वीर मीत मनजिंदर सिंह संधु चेयरमैन जस्सी मास्टर जी साडा वीर पिंदर कूका खजानकी साडा बाई हैप्पी सरदार मीत प्रधान इन सारे वीर का आप तय दिल तो धन्यवाद करांगे जेडे आपो अपन ड्यूटियां निभा रहे हैं बड़ा धन्यवाद है इन्होंने वीर का क्योंकि बड़े उपराले मेरे वीरों इस खेड मैदान के लिए इन्ह वीर ने बड़ा यतन किया और नाल ही एन आर आई भरावान का बड़ा सहयोग इस कप के वीर का भी आप समुचे क्लब वालों समुची कमेटी वालों बड़ा धन्यवाद करते हैं और साडा वीर अगला मैच बदरा वर्सिज धूड़कोट ये दोनों टीम अगले मैचों के लिए बिना किसी देरी तो खेड मैदान के लागे आ जाए कोटड़ा कौड़ा वर्सिज रामगढ़ बी झलूर वर्सिज सरावां ये टीम आपो अपने मैचों के अनुसार खेड मैदान के लागे रहनगियां क्योंकि समा बहुत घट है मेरे वीरो आपां ओपन दे और 75 किलो वर्ग के जिहड़े मैच वो भी टाइम नाल करवाउणे हैं ये साडी बेनती है जी सारियां टीम आपो अपने मैचों के अनुसार खेड मैदान के लागे रहनगियां डेरा बना वाली वर्सिज दीना साहब राउते नूं बाई मिली हुई है जी इन टीमों के दरम्यान मैच खेडे जाने हैं ये सारिया टीम जल्दी नाल खेड मैदान के लागे आ जाए बदरा वर्सिज धूड़कोट अगला मैच खेडिया जाना ये टीम जल्दी नाल खेड मैदान के लागे आ जाए इधरले पास बख्शियाणियां मेरे वीरों खेड मैदान अंदर
हरी पट्टी दे विच पाई हुई कबड्डी इस नौजवान दी कि कौन खिचू गिटे की ने पौनी है कबड्डी अज चुक चुक के ते जिहदिया पट्टां दे विच जोर मित्रो उन्हें जाना जित के जिहदिया पट्टां दे विच जोर मित्रो उन्हें जाना जित के उहदे पासे लगदा होया यप्पा मेरे वीरो साडा वीर साधु सिंह फैसले करदा कि अंक जिहड़ा जाफी ने अपनी टीम दे हिस्से जोड़ दिता अंक जाफिया का इधले पासे मीनिया वाला नौजवान खेड मैदान के अंदर कबड्डी पाउण दे लई वधिया होया जिथों दे पीतो का नाम मेरे वीरो कहिंदे खेड मैदानां दे विच चलदा उस नगर का आओ वेखो मीनिया वाला पैंट लैके वापस जाता होया और अंक अपनी टीम के हिस्से जोड़ दिता चल सुने भाप फिर अगली कबड्डी इधले पासे बक्सियाणी अगली कबड्डी पाउण दे लई वधिया होया बदरा वर्सी धूड़कोट कोटड़ा कवड़ा वर्सी रामगढ़ भी ये दोनों चार टीम दोनों अपने मैचों के लिए अगले लिए तैयार रहन ये साड़ी बेनती है जी इधले पासे मीनिया वाला नौजवान खेड मैदान अंदर कबड्डी पाउण दे लई वधिया होया और नाल ही आपां धन्नवाद करांगे साढ़े एन आर आई भरा गुरप्रीत सिंह देओल यूके देव ढिल्लों दुल्ले वाला यूके आग्या मान गुड़े यूके मनजीत सिंह मान यूके जगतार सिंह कनेडा वाले ट्रैक टच आस्ट्रेलिया करमजीत सिंह संधु आस्ट्रेलिया रेशम सिंह आस्ट्रेलिया करमजीत सिंह साडा वीर खेतां वाला आस्ट्रेलिया जसवीर सिंह कवायत इन्हां सारे वीरां दा आपां समुचे क्लब वलियों समुची कमेटी वलियों मेरे वीरों बड़ा धन्नवाद अचेचे तौर पर धन्नवाद करते हैं जिहड़े कल तो लैके इन्हां खेड मैदानां दे नाल जुड़े हुए और अज भी खेडां दा आनंद माण रहे हैं इन्हां सारे एन आर आई भरावां दा अचेचे तौर पर समुचे क्लब वलियों धन्नवाद किया जाता मोक्ष ਬਾਈ ਜੀ 75 ਕਿਲੋ ਦੀਆਂ ਜਿੰਨੀਆਂ ਵੀ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਇਹਨਾਂ ਨੂੰ ਬੇਨਤੀ ਹੈ ਵੀ ਸਾਡੇ ਕੋਲ ਐਂਟਰੀ ਫੀਸ ਜਮ੍ਹਾਂ ਕਰਵਾ ਦੇਣਾ 75 ਕਿਲੋ ਵਾਲੇ ਅਸੀਂ ਸਿਰਫ 32 ਟੀਮਾਂ ਹੀ ਐਂਟਰ ਕਰਨੀਆਂ 75 ਕਿਲੋ ਦੀਆਂ ਅਗਲੇ ਮੈਚਾਂ ਦੇ ਲਈ ਬਦਰਾ ਵਰਸੀ ਧੂੜਕੋਟ ਦੋਨੇ ਟੀਮਾਂ ਤਿਆਰ ਬਰ ਤਿਆਰ ਰਹਿਣ ਕੋਟੜਾ ਕੌੜਾ ਵਰਸੀ ਰਾਮਗੜ੍ਹ ਬੀ ਝਲੂਰ ਵਰਸੀ ਸਰਾਵਾਂ ਡੇਰਾ ਬਣਾ ਵਾਲੀ ਵਰਸੀ ਦੀਨਾ ਸਾਹਿਬ ਰੌਂਤੇ ਨੂੰ ਬਾਈ ਮਿਲੀ ਹੋਈ ਹੈ ਇਹ ਟੀਮਾਂ ਧਿਆਨ ਦੇਣ ਪਲੇਅਰ ਆਪੋ ਆਪਣੇ ਮੈਚਾਂ ਦੇ ਅਨੁਸਾਰ ਸਾਰੀਆਂ ਟੀਮਾਂ ਖੇਡ ਮੈਦਾਨਾਂ ਦੇ ਲਾਗੇ ਆ ਜਾਣਗੀਆਂ ਇਹ ਸਾਡੀ ਬੇਨਤੀ ਹੈ ਜੀ ਕਿਉਂਕਿ ਟੀਮਾਂ ਬਹੁਤ ਜ਼ਿਆਦਾ ਔਰ ਆਪਾਂ 75 ਕਿਲੋ ਦੇ ਮੈਚ ਜਿਹੜੇ ਉਹ ਵੀ ਕਰਵਾਉਣੇ ਆ ਨਾਲ ਓਪਨ ਦੇ ਜਿਹੜੇ ਮੈਚ ਅੱਜ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਮੇਰੇ ਵੀਰੋ ਸੁਪਰ ਸਟਾਰ ਦੁਨੀਆਂ ਦੇ ਤੱਕਣ ਨੂੰ ਮਿਲਣੇ ਆ ਓਪਨ ਦੇ ਵਿੱਚ ਮੋਟਰਸਾਈਕਲ ਦਿੱਤੇ ਜਾਣੇ ਆ ਮੇਰੇ ਵੀਰੋ ਫੈਸਲੇ ਸਮੇਂ ਦੇ ਨਾਲ ਆਪਾਂ ਕਰਾਂਗੇ ਕਿਹੜੀ ਟੀਮ ਦੇ ਜਿੱਤ ਪ੍ਰਾਪਤ ਹੁੰਦੀ ਹੈ ਹਾਸਲ ਹੁੰਦੀ ਹੈ ਮੇਰੇ ਵੀਰੋ ਇਸ ਸਮੇਂ ਦੀਆਂ ਬਾਤਾਂ ਹੋਣਗੀਆਂ
ਇਧਰਲੇ ਪਾਸੇ ਮੀਨੀਆਂ ਵਾਲਾ ਖੇਡ ਮੈਦਾਨ ਅੰਦਰ ਕਬੱਡੀ ਪਾ ਕੇ ਵਾਪਸ ਜਾਂਦਾ ਹੋਇਆ ਉਂਗਲ ਖੜੀ ਹੈ ਕਹਿੰਦਾ ਡਬਲ ਟੱਚ ਦਾ ਇਸ਼ਾਰਾ ਸਾਡਾ ਵੀਰ ਰੈਫਰੀ ਔਰ ਅੰਕਿਤ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਬਦਰਾ ਵਰਸ਼ ਧੂੜਕੋਟ ਅਗਲੇ ਮੈਚਾਂ ਦੇ ਲਈ ਦੋਨੇ ਟੀਮਾਂ ਤਿਆਰ ਵਰ ਤਿਆਰ ਹੋ ਕੇ ਵੇਟਿੰਗ ਰੂਮ ਦੇ ਵਿੱਚ ਆ ਜਾਣ ਕੋਟੜਾ ਕੌੜਾ ਵਰਸ਼ ਰਾਮਗੜ੍ਹ ਵੀ ਇਹਨਾਂ ਟੀਮਾਂ ਦਾ ਜਿਹੜਾ ਉਸ ਤੋਂ ਅਗਲਾ ਮੈਚ ਖੇਡਿਆ ਜਾਣਾ ਇਹ ਵੀ ਟੀਮਾਂ ਤਿਆਰ ਵਰ ਤਿਆਰ ਰਹਿਣ ਚੱਲਦੇ ਹੋਏ ਮੈਚ ਦੀ ਬਖਸ਼ਿਆਣੇ ਦੀ ਟੀਮ ਜੇਤੂ ਰਹੀ ਹੈ ਇਹ ਸਾਡੇ ਪ੍ਰਬੰਧਕ ਵੀ ਨੋਟ ਕਰ ਲੈਣ ਬਖਸ਼ਿਆਣੇ ਦੀ ਟੀਮ ਚੱਲਦੇ ਹੋਏ ਮੈਚ ਦੀ ਜੇਤੂ ਟੀਮ ਹੈ ਜੀ ਬਦਰਾ ਵਰਸ਼ ਧੂੜਕੋਟ ਇਹਨਾਂ ਟੀਮਾਂ ਦਾ ਜਿਹੜਾ ਹੁਣ ਮੈਚ ਖੇਡਿਆ ਜਾਣਾ ਦੋਨੇ ਟੀਮਾਂ ਸੈਂਟਰ ਲਾਈਨ ਦੇ ਉੱਤੇ ਆ ਜਾਣ ਕੋਟੜਾ ਕੌੜਾ ਵਰਸ਼ ਰਾਮਗੜ੍ਹ ਵੀ ਇਹ ਵੀ ਟੀਮਾਂ ਅਗਲੇ ਮੈਚਾਂ ਦੇ ਲਈ ਤਿਆਰੀ ਫੜ ਲੈਣ ਡੇਰਾ ਬਣਾ ਵਾਲੀ ਵਰਸ਼ ਦੀਨਾ ਸਾਹਿਬ ਔਰ ਰੌਂਤੇ ਨੂੰ ਜਿਹੜੀ ਬਾਈ ਹੈ ਜੀ ਇਹ ਟੀਮਾਂ ਧਿਆਨ ਦੇਣ ਸਾਡੀ ਪਲੇਅਰਾਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਮੈਚਾਂ ਦੇ ਅਨੁਸਾਰ ਸਾਰੀਆਂ ਟੀਮਾਂ ਖੇਡ ਮੈਦਾਨਾਂ ਦੇ ਲਾਗੇ ਆ ਜਾਣਗੀਆਂ ਬਿਨਾਂ ਕਿਸੇ ਦੇਰੀ ਤੋਂ ਆਓ ਜੀ ਬਦਰਾ ਵਰਸ਼ ਧੂੜਕੋਟ ਸਾਢੇ 12 ਤੇ 13 ਅੰਕਾਂ ਦਾ ਜਿਹੜਾ ਮੈਚ ਖੇਡਿਆ ਜਾਣਾ ਇਹ ਧਿਆਨ ਦੇਣ ਸਾਡੇ ਵੀਰ ਸਾਢੇ 12 ਤੇ 13 ਅੰਕਾਂ ਦਾ ਜਿਹੜਾ ਮੈਚ ਖੇਡਿਆ ਜਾਣਾ ਬਦਰੇ ਦੀ ਟੀਮ ਜਿਹੜੀ ਭਦੌੜ ਵਾਲੀ ਸਾਈਡ ਪੁੱਜੀ ਹੈ ਜੀ ਧੂੜਕੋਟ ਦੀ ਜਿਹੜੀ ਟੀਮ ਉਹ ਮੇਨ ਗੇਟ ਵਾਲੀ ਸਾਈਡ ਪੁੱਜੀ ਹੈ ਇਹਦੇ ਪਾਸੇ ਬਦਰੇ ਵਾਲਾ ਨੌਜਵਾਨ ਖੇਡ ਮੈਦਾਨ ਅੰਦਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਆਪਾਂ ਦੇਖ ਰਹੇ ਹਾਂ ਤਿੰਨ ਯਾਪੀਆਂ ਦੀ ਚੈਨ ਦੇ ਵਿੱਚੋਂ ਹਲਕਾ ਕੀਤਾ ਹੋਇਆ ਟੱਚ ਔਰ ਪੈਂਟ ਲੈ ਕੇ ਵਾਪਸ ਆਉਂਦਾ ਹੋਇਆ ਇਸ ਨੌਜਵਾਨ ਨੇ ਬਦਰੇ ਵਾਲੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਅਗਲਾ ਮੈਚ ਕੋਟੜਾ ਕੌੜਾ ਵਰਸ਼ ਰਾਮਗੜ੍ਹ ਵੀ ਦੋਨਾਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ ਕੋਟੜਾ ਕੌੜਾ ਵਰਸਿਜ ਰਾਮਗੜ੍ਹ ਵੀ ਚਲੋ ਧੂੜਕੋਟ ਵਾਲਿਆ ਪਾ ਫਿਰ ਕਬੱਡੀ ਇਧਰਲੇ ਪਾਸੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਮੈਦਾਨ ਦੇ ਅੰਦਰ ਕਿ ਤਾੜੀਆਂ ਜਦ ਵੀ ਵੱਜਦੀਆਂ ਨੇ ਪਤਾ ਲੱਗਦਾ ਮਨ ਨੂੰ ਲੱਗਿਆਂ ਦਾ ਇਹ ਦੁਨੀਆ ਪੂਜਦੀ ਯੋਧਿਆਂ ਨੂੰ ਕੋਈ ਨਾਮ ਨਹੀਂ ਲੈਂਦਾ ਭੱਜਿਆਂ ਦਾ ਪੰਜੇ ਸੇਰਾਂ ਵਾਂਗਰਾਂ ਲੜਦੇ ਨੇ ਵੇਖੋ ਚਮਕੂ ਕੌਣ ਸਤਾਰਾ ਅੱਡੀ ਚੋਟੀ ਦਾ ਜ਼ੋਰ ਅੱਜ ਲੱਗੂਗਾ ਤੇ ਦੁਨੀਆ ਖੜ ਖੜ ਤੱਕੂ ਨਜ਼ਾਰਾ ਦੁਨੀਆ ਖੜ ਖੜ ਤੱਕੂ ਨਜ਼ਾਰਾ ਆਪਾਂ ਧੰਨਵਾਦ ਕਰਾਂਗੇ ਸਾਡਾ ਵੀਰ ਉਸਤਾਦ ਬਿੱਟੂ ਸੈਦੋਕਿਆਂ ਵਾਲਾ ਪੁੱਜਿਆ ਇਸ ਵੀਰ ਦਾ ਵੀ ਆਪਾਂ ਸਮੁੱਚੇ ਕਲੱਬ ਵੱਲੋਂ ਧੰਨਵਾਦ ਕਰਦੇ ਹਾਂ ਇੱਕ ਮਿੰਟ ਵੀਰੇ ਲਾਲੀ ਹਾਂਜੀ ਬਾਈ ਹੈਲੋ ਕੋਟੜਾ ਕੌੜਾ ਵਰਸ਼ ਰਾਮਗੜ੍ਹ ਵੀ ਅਗਲੇ ਮੈਚਾਂ ਦੇ ਲਈ ਦੋਨੇ ਟੀਮਾਂ ਤਿਆਰ ਵਰ ਤਿਆਰ ਰਹਿਣਗੀਆਂ ਇਹ ਸਾਡੀ ਬੇਨਤੀ ਹੈ ਇੱਧਰ ਸਾਡਾ ਵੀਰ ਬਿੰਦਰ ਸਟੂਡੀਓ ਡਿਜੀਟਲ ਵਾਲੇ ਪੁੱਜੇ ਹੈ ਇਹ ਇਸ ਵੀਰ ਦਾ ਵੀ ਆਪਾਂ ਧੰਨਵਾਦ ਕਰਾਂਗੇ ਸੈਦੋ ਵਾਲੇ ਔਰ ਭਦੌੜ ਵਾਲੇ ਇਹਨਾਂ ਵੀਰਾਂ ਦਾ ਵੀ ਆਪਾਂ ਤੈ ਦਿਲ ਤੋਂ ਧੰਨਵਾਦ ਕਰਦੇ ਹਾਂ ਅਗਲਾ ਮੈਚ ਕੋਟੜਾ ਕੌੜਾ ਵਰਸ਼ ਰਾਮਗੜ੍ਹ ਵੀ ਝਲੂਰ ਵਰਸ਼ ਸਰਾਵਾਂ ਡੇਰਾ ਬਣਾ ਵਾਲੀ ਵਰਸ਼ ਦੀਨਾ ਸਾਹਿਬ ਰੌਂਤੇ ਨੂੰ ਬਾਈ ਹੈ ਜੀ ਇਹ ਪਲੇਅਰ ਧਿਆਨ ਦੇਣ ਇਧਰਲੇ ਪਾਸੇ ਖੇਡ ਮੈਦਾਨ ਅੰਦਰ ਬਦਰਾ ਵਰਸ਼ ਧੂੜਕੋਟ ਦੋਨਾਂ ਟੀਮਾਂ ਦੇ ਦਰਮਿਆਨ ਵਧੀਆ ਮੈਚ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਅੰਦਰ ਬਜਨੀ ਕਬੱਡੀ ਦੇ ਸਟਾਰ ਮੇਰੇ ਵੀਰ ਆਪਣੀ ਖੇਡ ਦਾ ਪ੍ਰਦਰਸ਼ਨ ਦਿਖਾ ਰਹੇ ਹੈ 53 ਕਿਲੋ ਵਰਗ ਭਾਗ ਦੇ ਜਿਹੜੇ ਮੈਚ ਕੱਲ੍ਹ ਤੋਂ ਲੈ ਕੇ ਆਪਾਂ ਤੱਕ ਰਹੇ ਹਾਂ ਰੰਗ ਬਿਰੰਗੀਆਂ ਝੰਡੀਆਂ ਝੂਲ ਰਹੀਆਂ ਔਰ ਮੇਰੇ ਵੀਰੋ ਦਰਸ਼ਕ ਵੀਰਾਂ ਦਾ ਵੀ ਇਕੱਠ ਜਿਹੜਾ ਹੌਲੀ ਹੌਲੀ ਜੁੜਦਾ ਜਾਂਦਾ ਆਪਾਂ ਦੇਖ ਰਹੇ ਖੇਡ ਮੈਦਾਨਾਂ ਦੇ ਵਿੱਚ ਖੇਡਿਆ ਹੋਇਆ ਮਾਂ ਖੇਡ ਕਬੱਡੀ ਦਾ ਗੁਲਾਬ ਬਰਨਾਲੇ ਜ਼ਿਲ੍ਹੇ ਦਾ ਪ੍ਰਸਿੱਧ ਨਗਰ ਅਲਕੜੇ ਪਿੰਡ ਦੀ ਧਰਤੀ ਮੇਰੇ ਵੀਰੇ ਗੁਰੂਆਂ ਪੀਰਾਂ ਦੀ ਧਰਤੀ ਰਿਸ਼ੀਆਂ ਮੁਨੀਆਂ ਦੀ ਧਰਤੀ ਦੇ ਉੱਤੇ ਅੱਜ ਲੱਗੀਆਂ ਹੋਈਆਂ ਰੌਣਕਾਂ ਔਰ ਖੇਡ ਮੈਦਾਨਾਂ ਦੇ ਅੰਦਰ ਦਰਸ਼ਕ ਵੀਰ ਬੜਾ ਆਨੰਦ ਮਾਣ ਰਹੇ ਆ ਇਹਨਾਂ ਖੇਡਾਂ ਦਾ ਅਗਲਾ ਮੈਚ ਕੋਟੜਾ ਕੌੜਾ ਵਰਸ਼ ਰਾਮਗੜ੍ਹ ਵੀ ਇਹ ਦੋਨੇ ਟੀਮਾਂ ਤਿਆਰ ਵਰ ਤਿਆਰ ਰਹਿਣ ਅਗਲਾ ਮੈਚ ਇਹਨਾਂ ਦੋਨਾਂ ਟੀਮਾਂ ਦਾ ਖੇਡਿਆ ਜਾਣਾ ਝਲੂਰ ਵਰਸ਼ ਸਰਾਵਾਂ ਡੇਰਾ ਬਣਾ ਵਾਲੀ ਵਰਸ਼ ਦੀਨਾ ਸਾਹਿਬ ਬਿਨਾਂ ਕਿਸੇ ਦੇਰੀ ਤੋਂ ਆਪਣੇ ਮੈਚਾਂ ਦੀ ਤਿਆਰੀ ਫੜ ਲੈਣ ਇਹ ਸਾਡੀ ਬੇਨਤੀ ਹੈ ਜੀ
ਇਧਰਲੇ ਪਾਸੇ ਧੂਰਕੋਟ ਵਾਲਾ ਮੇਰੇ ਵੀਰ ਖੇਡ ਮੈਦਾਨ ਦੇ ਅੰਦਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਵੱਖਰਾ ਜਿਹਾ ਟੈਟੂ ਇਸ ਨੌਜਵਾਨ ਨੇ ਡੌਲੇ ਤੇ ਖਦਵਾਇਆ ਹੋਇਆ ਇਧਰ ਚਾਰ ਜਾਫੀ ਸਲਾਹਾਂ ਕਰਦੇ ਆ ਕਿਤੇ ਸੱਜੀ ਕੰਨੀ ਤੇ ਕਿਤੇ ਖੱਬੀ ਕੰਨੀ ਆਪਾਂ ਦੇਖਦੇ ਸਮਾਂ ਜਿਹੜਾ ਬੀਤਦਾ ਜਾ ਰਿਹਾ ਮੇਰੇ ਵੀਰੋ ਔਰ ਸਾਡਾ ਵੀਰ ਬਿੰਦਰ ਫੈਸਲੇ ਕਰਦਾ ਕਬੱਡੀ ਖਿਡਾਰੀ ਇਹ ਵੀ ਮੇਰਾ ਵੀਰ ਮਹਾਨ ਕਬੱਡੀ ਖਿਡਾਰੀ ਰਿਹਾ ਔਰ ਉਸ ਬਿੰਦਰ ਸਾਡੇ ਵੀਰ ਨੇ ਫੈਸਲਾ ਕੀਤਾ ਕਿ ਅੰਕ ਜਾਫੀ ਦੇ ਖਾਤੇ ਜੁੜਦਾ ਹੋਇਆ ਅਗਲੀ ਕਬੱਡੀ ਪਾਉਣ ਦੇ ਲਈ ਬਦਰੇ ਵਾਲਾ ਖੇਡ ਮੈਦਾਨ ਦੇ ਅੰਦਰ ਤਿੰਨ ਯਾਪੀਆਂ ਦੀ ਘੁੰਮਦੀ ਹੋਈ ਚੈਨ ਦੇ ਵਿੱਚੋਂ ਆਓ ਵੇਖੋ ਮੇਰੇ ਵੀਰ ਪੈ ਗਿਆ ਪੰਗਾ ਔਰ ਆਪਾਂ ਦੇਖਦੇ ਹਾਂ ਪੱਟੇ ਹੋਈ ਖੁੱਜ ਔਰ ਮੇਰੇ ਵੀਰ ਲੱਗਦੀਆਂ ਹੋਈਆਂ ਕੈਂਚੀਆਂ ਵੱਜਦੀਆਂ ਹੋਈਆਂ ਧਵਲਾਂ ਖੇਡ ਮੈਦਾਨ ਦੇ ਅੰਦਰ ਆਪਾਂ ਤੱਕ ਰਹੇ ਹਾਂ ਦੋ ਖਿਡਾਰੀਆਂ ਦੀ ਸਖਤ ਟੱਕਰ ਹੈ ਔਰ ਸਮਾਂ ਜਿਹੜਾ ਬੀਤਦਾ ਜਾ ਰਿਹਾ ਫੈਸਲੇ ਸਾਡੇ ਵੀਰ ਬਾਈ ਸਾਧੂ ਸਿੰਘ ਨੇ ਕਰਨੇ ਹੈ ਕਿ ਅੰਕ ਕਿਸ ਖਿਡਾਰੀ ਦੇ ਹਿੱਸੇ ਜੁੜਦਾ ਅੰਕ ਜਿਹੜਾ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਅੰਕ ਜਾਫੀਆਂ ਦਾ ਕੋਟੜਾ ਕੌੜਾ ਵਰਚ ਰਾਮਗੜ ਬੀ ਇਹਨਾਂ ਦਾ ਜਿਹੜਾ ਅਗਲਾ ਮੈਚ ਖੇਡਿਆ ਜਾਣਾ ਇਹ ਵੀ ਟੀਮਾਂ ਅਗਲੇ ਮੈਚਾਂ ਦੇ ਲਈ ਤਿਆਰ ਵਰ ਤਿਆਰ ਹੋ ਕੇ ਜਲਦੀ ਨਾਲ ਖੇਡ ਮਨਾਨਾ ਦੇ ਲਾਗੇ ਆ ਜਾਣਗੀਆਂ ਝਲੂਰ ਵਰਸਿਸ ਸਰਾਵਾਂ ਡੇਰਾ ਬਣਾ ਵਾਲੀ ਵਰਸਿਸ ਦੀਨਾ ਸਾਹਿਬ ਇਹ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਖੇਡ ਮਨਾਨਾ ਦੇ ਲਾਗੇ ਆ ਜਾਣਗੀਆਂ ਇਹ ਸਾਡੀ ਬੇਨਤੀ ਹੈ ਜੀ ਸਾਰੀਆਂ ਟੀਮਾਂ ਨੂੰ ਕਿਸੇ ਵੀ ਟੀਮ ਦਾ ਕੋਈ ਇੰਤਜ਼ਾਰ ਨਹੀਂ ਕੀਤਾ ਜਾਣਾ ਇਹ ਸਾਡੇ ਪ੍ਰਬੰਧਕ ਵੀਰਾਂ ਦਾ ਫੈਸਲਾ ਔਰ ਆਪਾਂ ਅੱਜ ਦੇਖ ਰਹੇ ਹਾਂ ਮੇਰੇ ਵੀਰੋ ਖੇਡ ਮੈਦਾਨਾਂ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ ਵਧੀਆ ਪ੍ਰਬੰਧ ਕੀਤੇ ਹੋਏ ਹੈ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਾਂਗੇ ਸਮੁੱਚੇ ਕਲੱਬ ਵਾਲਿਆਂ ਦਾ ਮੇਰੇ ਵੀਰੋ ਕਿਉਂਕਿ ਲਾਈਟਾਂ ਦਾ ਬੜਾ ਵਧੀਆ ਪ੍ਰਬੰਧ ਕੀਤਾ ਹੋਇਆ ਔਰ ਇਧਰਲੇ ਪਾਸੇ ਕੋਟੜਾ ਵਰਸਿਸ ਰਾਮਗੜ ਵੀ ਅਗਲੇ ਮੈਚਾਂ ਦੇ ਲਈ ਇਹ ਵੀ ਟੀਮਾਂ ਤਿਆਰੀ ਫੜ ਲੈਣ ਇਹ ਸਾਡੀ ਬੇਨਤੀ ਹੈ ਦੋਨੇ ਟੀਮਾਂ ਵੇਟਿੰਗ ਰੂਮ ਦੇ ਵਿੱਚ ਆ ਜਾਣ ਝਲੂਰ ਵਰਸਿਸ ਸਰਾਵਾਂ ਇਹਨਾਂ ਟੀਮਾਂ ਦੇ ਜਿਹੜੇ ਮੈਚ ਖੇਡੇ ਜਾਣੇ ਹੈ ਜਿਹੜਾ ਬਣਾ ਵਾਲੀ ਵਰਸਿਸ ਦੀਨਾ ਸਾਹਿਬ ਇਹ ਵੀ ਟੀਮਾਂ ਅਗਲੇ ਮੈਚਾਂ ਦੇ ਲਈ ਤਿਆਰ ਵਰ ਤਿਆਰ ਰਹਿਣ ਇਧਰਲੇ ਪਾਸੇ ਖੇਡ ਮੈਦਾਨ ਦੇ ਅੰਦਰ ਬਦਰੇ ਵਾਲੇ ਨੌਜਵਾਨ ਦਾ ਮੇਰੇ ਵੀਰ ਬੋਲਿਆ ਹੋਇਆ ਧਾਵਾ ਦੋ ਯਾਪੀ ਹੈ ਦੋ ਯਾਪੀਆਂ ਦੇ ਵਿੱਚੋਂ ਕੀਤਾ ਹੋਇਆ ਟੱਚ ਉੱਧਰ ਸਾਡਾ ਵੀਰ ਸਾਧੂ ਸਿੰਘ ਫੈਸਲੇ ਕਰਦਾ ਕਿ ਅੰਕ ਜਿਹੜਾ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਚਲੋ ਇਸ ਕੀਨਾ ਪਾ ਫਿਰ ਅਗਲੀ ਕਬੱਡੀ ਇਧਰਲੇ ਪਾਸੇ ਧੂਰਕੋਟ ਵਾਲਾ ਮੇਰੇ ਵੀਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਕਿ ਵੱਖੋ ਵੱਖਰੇ 100 ਖਿਡਾਰੀਆਂ ਦੇ ਕੋਈ ਗੁਰੂ ਦੇ ਖੰਡੇ ਨੂੰ ਪਿਆਰ ਕਰਦਾ ਕਿਸੇ ਦੇ ਡੌਲੇ ਤੇ ਵੱਟਦਾ ਸੇਰ ਘੂਰੀ ਤੇ ਕਿਸੇ ਦੇ ਡੌਲੇ ਤੇ ਬਾਜ ਉਡਾਣ ਭਰਦਾ ਕੋਈ ਫੋਟੋ ਬਣਵਾਉਂਦਾ ਵਿਛੜਿਆਂ ਦੀ ਕੋਈ ਭਗਤ ਸਿੰਘ ਨੂੰ ਯਾਦ ਕਰਦਾ ਭਦੌੜ ਵਾਲਿਆ ਸੌਕ ਦਾ ਮੁੱਲ ਕੋਈ ਨਾ ਬੰਦਾ ਹਰ ਜਾਂਦਾ ਤੇ ਸੌਕ ਨਹੀਂ ਹਰਦਾ ਬੰਦਾ ਹਰ ਜਾਂਦਾ ਸੌਕ ਨਹੀਂ ਹਰਦਾ ਇੱਧਰ ਅੰਕ ਜਿਹੜਾ ਸਾਡਾ ਬਿੰਦਰ ਵੀ ਰੱਖ ਰਿਹਾ ਵੀ ਜਾਫੀਆਂ ਦੇ ਖਾਤੇ ਜੁੜਿਆ ਅਗਲਾ ਮੈਚ ਕੋਟੜਾ ਕੌੜਾ ਵਰਸਿਸ ਰਾਮਗੜ ਬੀ ਆਓ ਜੀ ਦੋਨੇ ਟੀਮਾਂ ਸੈਂਟਰ ਲਾਈਨ ਦੇ ਉੱਤੇ ਆ ਜਾਣ ਹੈਲੋ ਕਿਹੜੀ ਟੀਮ ਜਿੱਤ ਗਈ ਵੀਰ ਬਦਰੇ ਦੀ ਟੀਮ ਜੇਤੂ ਰਹੀ ਹੈ ਸਾਡੇ ਵੀ ਨੋਟ ਕਰ ਲੈਣ ਬਦਰੇ ਦੀ ਟੀਮ ਚੱਲਦੇ ਹੋਏ ਮੈਚ ਦੀ ਜਿਹੜੀ ਜੇਤੂ ਰਹੀ ਹੈ ਇਹ ਸਾਡੇ ਪ੍ਰਬੰਧਕ ਵੀ ਨੋਟ ਕਰਨਗੇ ਆਓ ਜੀ ਕੋਟੜਾ ਕੌੜਾ ਵਰਸਿਸ ਰਾਮਗੜ ਬੀ ਅਗਲੇ ਮੈਚਾਂ ਦੇ ਲਈ ਦੋਨੇ ਟੀਮਾਂ ਸੈਂਟਰ ਲਾਈਨ ਦੇ ਉੱਤੇ ਆ ਜਾਣ ਝਲੂਰ ਵਰਸਿਸ ਸਰਾਵਾਂ ਉਸ ਤੋਂ ਅਗਲਾ ਮੈਚ ਖੇਡਿਆ ਜਾਣਾ ਡੇਰਾ ਬਣਾ ਵਾਲੀ ਵਰਸਿਸ ਦੀਨਾ ਸਾਹਿਬ ਇਹ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਵੇਟਿੰਗ ਬੁਕਸ ਦੇ ਵਿੱਚ ਤਿਆਰ ਵਰ ਤਿਆਰ ਰਹਿਣ ਵਾਰਮ ਅਪ ਹੋ ਕੇ ਸਾਰੇ ਖਿਡਾਰੀ ਜਲਦੀ ਨਾਲ ਖੇਡ ਮੈਦਾਨਾਂ ਦੇ ਲਾਗੇ ਆ ਜਾਣ ਇਹ ਸਾਡੀ ਬੇਨਤੀ ਹੈ ਜੀ ਖਿਡਾਰੀਆਂ ਨੂੰ ਕਿਉਂਕਿ ਵਾਰ ਵਾਰ ਅਨਾਊਂਸ ਕਰਨਾ ਜਿਹੜਾ ਉਹ ਵੀ ਚੰਗੀ ਗੱਲ ਨਹੀਂ ਹੁੰਦੀ ਖਿਡਾਰੀ ਆਪ ਹੀ ਬੜੇ ਸਿਆਣੇ ਹੈ ਕਿਉਂਕਿ ਅਗਲੇ ਮੈਚ ਵੀ ਜਿਹੜੇ ਆਪਾਂ 75 ਕਿਲੋ ਵਰਗ ਔਰ ਓਪਨ ਦੇ ਮੈਚ ਜਿਹੜੇ ਕਰਵਾਉਣੇ ਹੈ ਉਹ ਵੀ ਟੀਮਾਂ ਮੇਰੇ ਵੀਰੋ ਕਾਫੀ ਅੱਜ ਪੁੱਜਣੀਆਂ ਇਹ ਪਲੇਅਰ ਧਿਆਨ ਦੇਣ ਆਪੋ ਆਪਣੇ ਮੈਚਾਂ ਦੇ ਅਨੁਸਾਰ ਸਾਰੀਆਂ ਟੀਮਾਂ ਖੇਡ ਮੈਦਾਨਾਂ ਦੇ ਲਾਗੇ ਰਹਿਣਗੀਆਂ ਇਹ ਸਾਡੀ ਬੇਨਤੀ ਹੈ ਜੀ ਬਿਨਾਂ ਕਿਸੇ ਦੇਰੀ ਤੋਂ ਸਾਰੇ ਪਲੇਅਰ ਆਪੋ ਆਪਣੀਆਂ ਟੀਮਾਂ ਨੂੰ ਲੈ ਕੇ ਖੇਡ ਮੈਦਾਨਾਂ ਦੇ ਵਿੱਚ ਆ ਜਾਣ ਆਓ ਜੀ ਕੋਟੜਾ ਕੌੜਾ ਵਰਸਿਸ ਰਾਮਗੜ ਬੀ ਰਾਮਗੜ ਬੀ ਦੀ ਟੀਮ ਜਿਹੜੀ ਪੁੱਜੀ ਆ ਉਹ ਭਦੌੜ ਵਾਲੀ ਸਾਈਡ ਪੁੱਜੀ ਹੈ ਜੀ ਔਰ ਕੋਟੜੇ ਕੌੜੇ ਦੀ ਟੀਮ ਜਿਹੜੀ ਪੁੱਜੀ ਹੈ ਉਹ ਪਿੰਡ ਵਾਲੀ ਸਾਈਡ ਮੇਨ ਗੇਟ ਵਾਲੀ ਸਾਈਡ ਪੁੱਜੀ ਹੈ ਇਹ ਸਾਡੇ ਵੀ ਨੋਟ ਕਰ ਲੈਣ ਰਾਮਗੜ ਬੀ ਦੀ ਟੀਮ ਭਦੌੜ ਵਾਲੀ ਸਾਈਡ ਪੁੱਜੀ ਹੈ ਜੀ ਚਲੋ ਇਸ ਕੀਨਾ ਪਾ ਫਿਰ ਅਗਲੀ ਕਬੱਡੀ ਇਧਰਲੇ ਪਾਸੇ ਰਾਮਗੜੀਆ ਖੇਡ ਮੈਦਾਨ ਅੰਦਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਕਿ ਜੇ ਤੂੰ ਬਣਨਾ ਸੁਪਰ ਸਟਾਰ ਤਾਂ ਮਿਹਨਤ ਕਰਨੀ ਪਊ ਖੁੰਡਾ ਉੱਤੇ ਬਹਿ ਕੇ ਨੰਬਰ ਪਾਇਆ ਨਹੀਂ ਜਾਣਾ ਬੁਲਟ ਉੱਤੇ ਘੁੰਮ ਸਰੀਰ ਕਮਾਇਆ ਨਹੀਂ ਜਾਣਾ ਸ਼ਾਮ ਸਵੇਰੇ ਕੋਚ ਦੀ ਚੌਕੀ ਪਊ ਬਣਨਾ ਸੁਪਰ ਸਟਾਰ ਤਾਂ ਮਿਹਨਤ ਕਰਨੀ ਪਊ ਜੇ ਬਣਨਾ ਸੁਪਰ ਸਟਾਰ ਤਾਂ ਮਿਹਨਤ ਕਰਨੀ ਪਊ ਹਾਂਜੀ ਪ੍ਰਧਾਨ ਜੀ ਰਾਜਵਿੰਦਰ ਰਾਜਾ ਸਟੇਜ ਤੇ ਹੁਣ
प्रधान साडा वीर राजविंदर स्टेज ते संपर्क कर लवे जी। साडे वीर नूं बेनती है कोटड़ा कौड़ा वर्सेज रामगढ़ दोनों टीमों का वधिया मैच खेड मैदान के अंदर खेडा जा रहा है। इधरले पासे रामगढ़िया कबड्डी पाउण दे लई वधिया होया कि जाल बिछाने पैंदे ने तकनीकां दे फेर किते जा धावी फड़िया जांदा है। कोचां दीआं मारां सहणियां पैंदियां धर्म सिंघा फेर ही लड़िया जांदा है। जंग खेड दा फेर ही लड़िया जांदा है। धर्मे दीआं लिखियां होईआं लाइनां मेरे वीडियो कोई झूठ गल नहीं है सच्ची गल है। खेड दा जंग फेर ही लड़िया जांदा अगर तकनीक होवे खुराक खाधी होवे तां मेहनत लाई होवे मेरे वीरू। इधरले पासे अगली कबड्डी पाउण दे लई फिर मेरे वीरू वधिया होया इह नौजवान कोटड़े कौड़े वाला खेड मैदान के अंदर कबड्डी पाउण दे लई वधिया होया। उतले पासे लगदा होया तकड़ा यप्पा मेरे वीरू कोई खुशी बनना चाहुंदा कोई पाला बनना चाहुंदा कोई बलजीत बनना चाहुंदा मेरे वीरू। इन्हां दी खिडारियां दी भी तमन्ना हुंदी है अड्डो अड्डी प्लेयर बनदी पर इह समें दीआं बातां मेरे वीरू। आउण वाले समें दे विच इन्हां खिडारियां ने भी सुपर स्टार बन जाणा कीतीआं होईआं मेहनतां दी गल है खाधीआं होईआं। उधर साडा वीर बिंदर फैसले कर रहा कि अंक जिहड़ा इस जापी ने अपनी टीम दे हिस्से जोड़ दिता अंक रामगढ़ की टीम दे हिस्से जोड़ता होया। अगला मैच झलूर वर्स सरामा यह दोने टीम बिना किसी देरी तो वेटिंग बॉक्स के आ जाए। साडी बेनती है जी खिडारियों कि सारिया टीम खेड मैदाना के लागे रहनगियां डेरा वाली वर्स हेलो हेलो झलूर वर्स सरावा डेरा बाबा वाली वर्स दीना साहब दो मैच मेरे को बाकी है। मास्टर साहब जी अगली जी लिस्ट तैयार कर दो जी दो मैच।